वाहिगुरु जी का खालसा, वाहिगुरु जी की फतेह। साध संगत जी, अज मैं आप जी दे नाल अपने मन दे विचार सांझे करन जा रही हाँ। गुरबाणी दे विच जो भी विचार ने मन वास्ते की ने, साडे मन दी अवस्था की होनी चाहिदी है, ते साडा जीवन जीवन विच साडे मन दा किन्ना वड्डा रोल है। साध संगत जी, सब तो पहला आपां शुरू ही अपने तो करदे हाँ। बंदा सोचदा है कि मैं कौन हाँ, मैं की करन वास्ते दुनिया दे आया हाँ। कई बार मन विच विचार आउंदे हन, गुरबाणी दे मुताबिक आपां दुनिया दे उत्ते अपने जन्म सफल करने वास्ते आए हाँ, जिहड़ा सानू जन्म मिलिया है। पर वो सफल किवें हो सकता है? वो सिर्फ अपने मन नू काबू करके, अपनियां ख्वाहिशां नू काबू करके, उस वाहिगुरु दे नाम नाल जुड़ के, विकारां तो दूर रह के, अपने आप नू वाहिगुरू दे चरणा नाल जोड़ के, फिर ही अपने मन नू काबू कीता जा सकता है। गुरबाणी विच कहा है, मन तो जोत स्वरूप है अपना मूल पछाण। गुरु पातशाह कहंदे ने, गुरु पातशाह ने मन नू बहुत वड्डा दर्जा दिता है। अपने आप नू पछाण, तू की है, तू की करन वास्ते आया है। जो भी इंसान ये समझ लेंदा है भी वो दुनिया ते की करन आया है, उनका की मकसद है, धन दौलत कट्ठी करनी, किरत करना, काम करना, भज दौड़ करनी, ये एक दुनियावी अपने काम हन। इना तो बिना आपां जिंदगी अपनी जिंदगी नहीं चल सकती। पर ये सारा कुछ करदे होयां भी अपने मन नू उस वाहिगुरु दे नाल जोड़ना ते कर्म करना, गुरु पातशाह ने सानू एक नहीं कहा भी तू अपने काम कार छड़ के ते मेरी भगती विच लग जा। नहीं, किरत करदियां, काम करदियां वाहिगुरु दा नाम, उनका डर तुहाडे मन विच हमेशा रहना चाहिदा है। मन दी अवस्था एहो जी है भी एह छेती काबू विच नहीं आउंदा। आपां पाठ करन बैठीए, आपां बाणी पढ़न बैठीए, उदों भी अपना मन पता नहीं कित्थे कित्थे जांदा है, पर आपां बाणी पढ़दे हाँ। कई कहिंदे है असी जी पाठ करदे हाँ तां मन तां लगदा नहीं, उहदा फायदा की? नहीं, असी साडा मन लगे ना लगे, पर असी उस वाहिगुरू नूं याद करना ही करना है। उह साडा पिता है, जिवें जदों माँ प्यो बच्चा एक अपने माँ प्यो नू भुल जाता है, उन्दे तो दूर चला जाता है, उन्हां तो उन्हां दे कहना नहीं मनदा, उन्हां दे कहने विच नहीं कि हुंदा। अज कल तो आप आम ही ये चीज़ां देखते हाँ, तो वो माँ प्यो का भी मोह किते किते उस बच्चे तो टुटन लग जाता है। वह भी दुखी हुंदे हन भी असी इन्ने औखे होके इन्हां नू पालदे हाँ, तो ये साडे मुताबिक या सानू याद ही नहीं करते, या इन्हां दे मन च साडे प्रति प्यार ही नहीं हैगा, उदों मन बड़ा दुखी हुंदा है। यही अवस्था है गुरु नाल साडी, उह साडा प्यो है। जदों उहनूं लगदा है वी ये तां इहने तां कदी मैनूं याद ही नहीं कीता, ते असीं आपां जदों दुखी हुंने आ उदों उहनूं मीणा दिंदे आ। मीणा कहिंदा है जदों आपां उस वाहिगुरू नूं याद ही नहीं कदी कीता हैगा। मन की अवस्था एक गुरु पातशाह ने यह भी दसी है, इस कलयुग विच संसार गार विकार सागर पतत मोह मानंद। मन विकारां विच फसया होया है, अपना मन जेड़ा है वो विकार किड़े हन? आपां कई तरह के विकारां विच फसे हाँ, चंगे भी माड़े भी। जदों उन्हां विकारां विच्चों आपां निकलदे हाँ, जेड़ा तां इंसान
ਚੰਗੇ ਕਰਮ ਕਰ ਰਿਹਾ ਹੁੰਦਾ ਹੈ ਉਹ ਆਪਣੇ ਮਨ ਨੂੰ ਛੇਤੀ ਸਮਝ ਲੈਂਦਾ ਹੈ, ਉਹ ਗੁਰੂ ਦੇ ਨਾਲ ਛੇਤੀ ਜੁੜ ਜਾਂਦਾ ਹੈ। ਅਤੇ ਜਿਹੜਾ ਮਾੜੇ ਕਰਮ ਕਰ ਰਿਹਾ ਹੁੰਦਾ ਹੈ ਜੁੜ ਉਹ ਵੀ ਸਕਦਾ ਹੈ, ਪਰ ਉਹਨੂੰ ਬਹੁਤ ਸਮਾਂ ਲੱਗਦਾ ਹੈ ਆਪਣੇ ਮਨ ਨੂੰ ਸਮਝਣ ਨੂੰ ਅਤੇ ਆਪਣੇ ਗੁਰੂ ਨੂੰ ਪਾਉਣ ਨੂੰ। ਆਪਾਂ ਉਸ ਵਾਹਿਗੁਰੂ ਦੇ ਬਣਾਏ ਹੋਏ ਜੀਵ ਹਾਂ, ਚੰਗੇ ਵੀ ਅਤੇ ਮਾੜੇ ਵੀ। ਮਾੜੇ ਵੀ ਉਸੇ ਵਾਹਿਗੁਰੂ ਨੇ ਬਣਾਏ ਨੇ ਅਤੇ ਚੰਗੇ ਵੀ ਉਸੇ ਪਰਮ ਪਿਤਾ ਪਰਮੇਸ਼ਰ ਨੇ ਬਣਾਏ ਨੇ। ਕਿਸ ਇਨਸਾਨ ਦਾ ਕੀ ਕਰਮ ਹੈ ਇਹ ਵੀ ਉਸ ਵਾਹਿਗੁਰੂ ਨੇ ਆਪ ਹੀ ਤੈਅ ਕੀਤਾ ਹੈ। ਪਰ ਆਪਾਂ ਕੋਸ਼ਿਸ਼ ਕਰਨੀ ਹੈ ਵੀ ਜੇ ਅਸੀਂ ਇਸ ਸੰਸਾਰ 'ਤੇ ਆਏ ਹਾਂ ਤਾਂ ਅਸੀਂ ਆਪਣੇ ਮਨ 'ਤੇ ਕਾਬੂ ਕਰਕੇ ਉਸ ਵਾਹਿਗੁਰੂ ਨੂੰ ਕੁਛ ਪਲ, ਕੁਛ ਸਮਾਂ ਜੋ ਉਹਨੇ ਦਾਤਾਂ ਸਾਨੂੰ ਦਿੱਤੀਆਂ ਹਨ ਉਹਨਾਂ ਦਾ ਸ਼ੁਕਰਾਨਾ ਕਰਨ ਵਾਸਤੇ ਹੀ ਸਹੀ, ਜਾਂ ਜਦੋਂ ਆਪਾਂ ਹੌਲੀ ਹੌਲੀ ਬੈਠਾਂਗੇ ਜੁੜਾਂਗੇ 5 ਮਿੰਟ 10 ਮਿੰਟ 15 ਮਿੰਟ ਤਾਂ ਉਸ ਤੋਂ ਬਾਅਦ ਉਹ ਵਾਹਿਗੁਰੂ ਆਪੇ ਹੀ ਆਪਾਂ ਨੂੰ ਬਾਂਹ ਫੜ ਕੇ ਆਪਣੇ ਵੱਲ ਖਿੱਚੇਗਾ। ਇੱਕ ਹੋਰ ਕਲਯੁੱਗ ਹੈ, ਇਹ ਕਲਯੁੱਗ ਇਨਸਾਨ ਨੂੰ ਚੰਗੇ ਪਾਸੇ ਨਹੀਂ ਜਾਣ ਦਿੰਦਾ। ਆਪਾਂ ਨੂੰ ਮਾੜੇ ਕੰਮ, ਆਪਾਂ ਨੂੰ ਝੂਠ ਬੋਲਣਾ, ਆਪਾਂ ਨੂੰ ਬੁਰੇ ਕਰਮ ਕਰਨੇ, ਕਿਸੇ ਵਾਸਤੇ ਬੁਰਾ ਸੋਚਣਾ, ਕਿਸੇ ਦਾ ਐਵੇਂ ਨਿੰਦਿਆ ਕਰਨੀ, ਕਿਸੇ ਨੂੰ ਐਵੇਂ ਮਾੜਾ ਕਹੀ ਜਾਣਾ, ਜਿੱਥੇ ਨਿੰਦਿਆ ਹੁੰਦੀ ਹੈ, ਜਿੱਥੇ ਚੁਗਲੀ ਹੁੰਦੀ ਹੈ ਉੱਥੇ ਆਪਾਂ ਬਹੁਤ ਟਾਈਮ ਬਹਿ ਸਕਦੇ ਹਾਂ, ਗੱਲਾਂ ਕਰ ਸਕਦੇ ਹਾਂ, ਪਰ ਜਿੱਥੇ ਬਾਣੀ ਪੜ੍ਹੀ ਜਾਂਦੀ ਹੈ ਉੱਥੇ ਆਪਾਂ 10 ਮਿੰਟ 15 ਮਿੰਟ ਘੰਟਾ ਅੱਧਾ ਘੰਟਾ ਬਹੁਤ ਔਖੇ ਹੋ ਕੇ ਬੈਠਦੇ ਹਾਂ। ਬਸ ਇਹੀ ਫਰਕ ਹੈ। ਕਿਉਂ? ਕਿਉਂਕਿ ਆਪਾਂ ਕਲਯੁਗੀ ਜੀਵ ਹਾਂ, ਆਪਾਂ ਕਲਯੁੱਗ ਵਿੱਚ ਪੈਦਾ ਹੋਏ ਹਾਂ। ਇਹ ਕਲਯੁੱਗ ਆਪਾਂ ਨੂੰ ਉਸ ਗੁਰੂ ਵਾਲੇ ਪਾਸੇ ਨਹੀਂ ਜਾਣ ਦਿੰਦਾ ਅਤੇ ਨਾ ਹੀ ਉਹਦੇ ਨਾਲ ਜੁੜਨ ਦਿੰਦਾ ਹੈ ਅਤੇ ਨਾ ਹੀ ਚਾਹੁੰਦਾ ਹੈ ਵੀ ਅਸੀਂ ਆਪਣੇ ਪਿਤਾ ਪਰਮੇਸ਼ਵਰ ਨਾਲ ਅਸੀਂ ਚੰਗੇ ਇਨਸਾਨ ਬਣੀਏ, ਉਹਦੇ ਨਾਲ ਜੁੜੀਏ, ਨਹੀਂ ਚਾਹੁੰਦਾ। ਤਾਂ ਆਪਣੇ ਤੋਂ ਜੋ ਵੀ ਬੁਰੇ ਕਰਮ ਹੁੰਦੇ ਨੇ ਆਪਣਾ ਮਨ ਬੁਰੇ ਕਰਮਾਂ ਨੂੰ ਛੇਤੀ ਭੱਜਦਾ ਹੈ ਅਤੇ ਚੰਗੇ ਕਰਮ ਕਰਨ ਵਾਸਤੇ ਬਹੁਤ ਵਾਰ ਸੋਚਦਾ ਹੈ। ਇਹ ਵੀ ਉਸ ਵਾਹਿਗੁਰੂ ਦੀ ਰਜ਼ਾ ਹੀ ਹੈ। ਉਹਨੇ ਚੰਗੇ ਕਰਮ ਕਰਨ ਵਾਸਤੇ ਵੀ ਕਿਸੇ ਨੂੰ ਚੁਣਿਆ ਹੈ ਅਤੇ ਮਾੜੇ ਕਰਮ ਕਰਨ ਵਾਸਤੇ ਵੀ ਇਨਸਾਨ ਨੂੰ ਉਸੇ ਨੇ ਹੀ ਚੁਣਿਆ ਹੈ। ਪਰ ਆਪਾਂ ਕੋਸ਼ਿਸ਼ ਕਰੀਏ ਵੀ ਅਸੀਂ ਹਰ ਬੱਚਾ ਚਾਹੁੰਦਾ ਹੈ ਕਿ ਮੈਂ ਪੜ੍ਹਾਂ, ਮੈਂ ਵੀ ਟੋਪਰਸ ਦੇ ਵਿੱਚ ਹੋਵਾਂ, ਮੇਰਾ ਵੀ ਨਾਂ ਹੋਵੇ, ਮੈਨੂੰ ਵੀ ਦੁਨੀਆ ਜਾਣੇ ਕਿ ਮੈਂ ਕੌਣ ਹਾਂ। ਇਸੇ ਤਰ੍ਹਾਂ ਆਪਾਂ ਨੂੰ ਵੀ ਇਹ ਸੋਚਣਾ ਚਾਹੀਦਾ ਹੈ ਕਿ ਸਾਨੂੰ ਵੀ ਸਾਡਾ ਪਰਮ ਪਿਤਾ ਪਰਮੇਸ਼ਰ ਸਮਝੇ, ਉਹ ਵਾਹਿਗੁਰੂ ਜਾਣੇ ਵੀ ਅਸੀਂ ਵੀ ਇਸ ਦੁਨੀਆ 'ਤੇ ਆਏ ਹਾਂ, ਸਾਡੇ ਵੀ ਉਹਦੀਆਂ ਨਜ਼ਰਾਂ, ਅਸੀਂ ਵੀ ਉਹਦੀਆਂ ਨਜ਼ਰਾਂ ਦੇ ਵਿੱਚ ਚੰਗੇ ਕਰਮ ਕਰਕੇ ਆਪਣੇ ਆਪ ਨੂੰ ਜਾ ਕੇ ਸਾਬਿਤ ਕਰੀਏ ਕਿ ਪਿਤਾ ਜੀ ਤੁਸੀਂ ਸਾਨੂੰ ਭੇਜਿਆ ਸੀ ਤਾਂ ਅਸੀਂ ਆਹ ਚੰਗੇ ਕਰਮ ਕਰਕੇ ਵਾਪਸ ਆਏ ਹਾਂ। ਜਾਣਾ ਆਪਾਂ ਸਾਰਿਆਂ ਨੇ ਹੀ ਹੈ ਇੱਕ ਦਿਨ, ਪਰ ਜੇ ਆਪਾਂ ਗੁਰਬਾਣੀ ਨਾਲ ਜੁੜੀਏ, ਮਨ ਨੂੰ ਜੋੜਨਾ ਇੱਕ ਹੀ ਤਰੀਕਾ ਹੈ, ਮਨ ਨੂੰ ਜੋੜਨ ਦਾ, ਚੰਗੇ ਕਰਮਾਂ ਨਾਲ ਜੋੜਨ ਦਾ ਇੱਕ ਹੀ ਤਰੀਕਾ ਹੈ, ਸਿਰਫ ਇੱਕ, ਉਹ ਹੈ ਗੁਰਬਾਣੀ, ਉਹ ਹੈ ਉਸ ਪਰਮ ਪਿਤਾ ਪਰਮੇਸ਼ਰ ਦਾ ਨਾਂ। ਮੈਂ ਇਹ ਨਹੀਂ ਕਹਿੰਦੀ ਵੀ ਚੌਂਕੜੀ ਮਾਰ ਕੇ, ਅੱਖਾਂ ਬੰਦ ਕਰਕੇ ਗੁਰਬਾਣੀ ਪੜ੍ਹਨ ਨਾਲ ਹੀ ਮਨ ਜੁੜਦਾ ਹੈ ਜਾਂ ਮਨ ਸ਼ੁੱਧ ਹੁੰਦਾ ਹੈ। ਨਹੀਂ, ਤੁਸੀਂ ਕਰਮ ਕਰ ਰਹੇ ਹੋ, ਤੁਸੀਂ ਜੋ ਮਰਜ਼ੀ ਕਰਦੇ ਰਹੋ, ਉਸ ਵਾਹਿਗੁਰੂ ਦਾ ਨਾਂ ਤੁਹਾਡੇ ਅੰਦਰ ਚੱਲੀ ਜਾਵੇ, ਤੁਸੀਂ ਉਹਦਾ ਪਲ ਪਲ ਹਰ ਸਾਹ ਦੇ ਨਾਲ ਸ਼ੁਕਰਾਨਾ ਕਰੀ ਜਾਓ, ਉਸ ਵਾਹਿਗੁਰੂ ਨੂੰ ਯਾਦ ਕਰੀ ਜਾਓ, ਉਹਦੇ ਨਾਲ ਹੀ ਤੁਹਾਡੇ ਮਨ ਦੀ ਮੈਲ ਧੋਤੀ ਜਾਏਗੀ। ਗੁਰਬਾਣੀ ਦੇ ਵਿੱਚ ਮਨ ਵਾਸਤੇ ਬਹੁਤ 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 ਹੀ ਤੁਕਾਂ ਲਿਖੀਆਂ ਗਈਆਂ ਹਨ। ਮਨ ਜੀਤੈ ਜਗ ਜੀਤ, ਜਿਹਨੇ ਆਪਣੇ ਮਨ ਨੂੰ ਜਿੱਤ ਲਿਆ ਉਹਨੇ ਸਮਝ ਲਓ ਸਾਰੀ ਦੁਨੀਆ ਨੂੰ ਜਿੱਤ ਲਿਆ। ਸਭ ਤੋਂ ਔਖਾ ਕੰਮ ਹੈ ਮਨ ਨੂੰ ਜਿੱਤਣਾ,
ਦੁਨੀਆ ਨੂੰ ਜਿੱਤਣ ਦਾ ਮਤਲਬ ਇਹ ਹੈ ਕਿ ਜਦੋਂ ਇਨਸਾਨ ਨੇ ਆਪਣੇ ਆਪ ਨੂੰ ਜਿੱਤ ਲਿਆ ਤਾਂ ਸਮਝੋ ਉਹਨੇ ਸਾਰੀ ਦੁਨੀਆ ਨੂੰ ਹੀ ਜਿੱਤ ਲਿਆ। ਉਹਨੂੰ ਕਿਸੇ ਚੀਜ਼ ਦੀ ਬੇਸ਼ੱਕ ਉਹਦੇ ਅੱਗੇ ਭੰਡਾਰੇ ਭਰੇ ਪਏ ਹੋਣ ਪਰ ਉਹ ਸੰਤੁਸ਼ਟ ਹੁੰਦਾ ਹੈ। ਬੇਸ਼ੱਕ ਉਹਦੇ ਕੋਲ ਕੁਛ ਵੀ ਨਾ ਹੋਵੇ ਉਦੋਂ ਵੀ ਉਹ ਸੰਤੁਸ਼ਟ ਹੁੰਦਾ ਹੈ। ਉਹ ਵਾਹਿਗੁਰੂ ਉਹਨੂੰ ਜਿੰਨੀਆਂ ਮਰਜ਼ੀ ਦਾਤਾਂ ਦੇਵੇ ਉਹ ਸੰਤੁਸ਼ਟ ਹੁੰਦਾ ਹੈ। ਉਹਦੇ ਅੰਦਰ ਇੱਕ ਭੁੱਖ ਨਹੀਂ ਹੁੰਦੀ ਵੀ ਮੈਂ ਹੋਰ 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 ਹੋਰ, ਉਹ ਭੁੱਖ ਨਹੀਂ ਹੁੰਦੀ। ਕਿਉਂ? ਕਿਉਂਕਿ ਉਹਨੇ ਆਪਣੇ ਮਨ ਨੂੰ ਸਮਝਾ ਲਿਆ ਹੁੰਦਾ, ਆਪਣੇ ਮਨ ਨੂੰ ਸੰਤੁਸ਼ਟ ਕਰ ਲਿਆ ਹੁੰਦਾ ਹੈ। ਉਹਦੇ ਵਾਸਤੇ ਜਦੋਂ ਆਪਾਂ ਮਨ ਨੂੰ ਜਿੱਤ ਲੈਂਦੇ ਹਾਂ ਉਦੋਂ ਆਪਣੇ ਅੰਦਰ ਸਬਰ, ਸ਼ਾਂਤੀ, ਉਸ ਵਾਹਿਗੁਰੂ ਦਾ ਡਰ, ਸਾਦਗੀ, ਪਿਆਰ, ਬਹੁਤ ਹੋਰ ਚੰਗੇ ਅਹਿਸਾਸ ਆਪਣੇ ਅੰਦਰ ਆ ਜਾਂਦੇ ਹਨ। ਅਤੇ ਆਪਾਂ ਨੂੰ ਸਭ ਤੋਂ ਵੱਡਾ ਜਿਹੜਾ ਹੈ ਉਸ ਵਾਹਿਗੁਰੂ ਦਾ ਡਰ। ਜਦੋਂ ਆਪਾਂ ਕੁਛ ਵੀ ਕਰਦੇ ਹਾਂ ਤਾਂ ਆਪਣੇ ਅੰਦਰ ਇੱਕ ਡਰ ਹੁੰਦਾ ਹੈ ਵੀ ਨਹੀਂ, ਮੈਂ ਕਿਸੇ ਨੂੰ ਮਾੜਾ ਨਹੀਂ ਕਹਿਣਾ, ਮੈਂ ਕਿਸੇ ਵਾਸਤੇ ਮਾੜਾ ਨਹੀਂ ਸੋਚਣਾ, ਮੈਂ ਕਿਸੇ ਦਾ ਮਾੜਾ ਨਹੀਂ ਕਰਨਾ। ਉਹ ਡਰ ਆਪਣੇ ਅੰਦਰ ਆ ਜਾਂਦਾ ਹੈ ਜਦੋਂ ਆਪਾਂ ਆਪਣੇ ਮਨ ਨੂੰ ਜਿੱਤ ਲੈਂਦੇ ਹਾਂ। ਤਾਂ ਮਨ ਕਿਵੇਂ ਜਿੱਤਿਆ ਜਾਣਾ ਹੈ? ਉਸ ਵਾਹਿਗੁਰੂ ਦੇ ਲੜ ਲੱਗ ਕੇ, ਉਸ ਵਾਹਿਗੁਰੂ ਨੂੰ ਸਿਮਰਨ ਕਰਕੇ, ਉਸ ਵਾਹਿਗੁਰੂ ਦੇ ਚਰਨਾਂ ਵਿੱਚ ਅਰਦਾਸ ਕਰਕੇ। ਸਾਧ ਸੰਗਤ ਜੀ, ਅਰਦਾਸ ਬਹੁਤ ਜ਼ਰੂਰੀ ਹੈ। ਆਪਾਂ ਜਦੋਂ ਵੀ ਉਸ ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ, ਵਾਹਿਗੁਰੂ ਜੀ ਸਾਡੇ ਮਨ ਨੂੰ ਆਪਣੇ ਚਰਨਾਂ ਨਾਲ ਜੋੜਿਓ, ਤਾਂ ਕਿਤੇ ਨਾ ਕਿਤੇ ਕਦੀ ਨਾ ਕਦੀ ਤਾਂ ਆਪਣੀ ਅਰਦਾਸ ਉਸ ਵਾਹਿਗੁਰੂ ਜੀ ਦੇ ਅੱਗੇ ਪਹੁੰਚਦੀ ਹੈ। ਅੱਜ ਦੀ ਵੀਡੀਓ ਮੇਰੀ ਆਪਣੇ ਮਨ ਨੂੰ ਲੈ ਕੇ ਹੀ ਸੀਗੀ। ਬਾਕੀ ਵਿਚਾਰ ਕਰਦਿਆਂ ਇਹ ਮੈਂ ਆਪਣੇ ਮਨ ਦੀਆਂ ਗੱਲਾਂ ਦੱਸੀਆਂ ਹਨ ਜੋ ਮੈਨੂੰ ਮਹਿਸੂਸ ਹੁੰਦੀਆਂ ਹਨ। ਅਗਲੀ ਵਾਰ ਆਪਾਂ ਇੱਕ ਨਵੀਂ ਤੁਕ ਗੁਰਬਾਣੀ ਦੀ ਲੈ ਕੇ ਫਿਰ ਉਸ 'ਤੇ ਵਿਚਾਰ ਕਰਾਂਗੇ। ਮੇਰੇ ਕੋਲੋਂ ਮੇਰੇ ਵਿਚਾਰਾਂ ਵਿੱਚ ਬਹੁਤ ਕਮੀਆਂ ਹੋਣਗੀਆਂ। ਤੁਸੀਂ ਕਮੈਂਟ ਕਰਕੇ ਆਪਣੇ ਵਿਚਾਰ ਮਨ ਦੇ ਪ੍ਰਤੀ ਜ਼ਰੂਰ ਦੱਸਣੇ, ਅਤੇ ਜੇ ਮੇਰੇ ਵਿਚਾਰ ਚੰਗੇ ਲੱਗਣ ਤਾਂ ਆਪਣੇ ਜੀਵਨ 'ਚ ਉਹਨਾਂ ਨੂੰ ਅਪਣਾਉਣਾ। ਕਿਸੇ ਇੱਕ ਨੇ ਵੀ ਮੇਰੀ ਗੱਲ ਜੇ ਸਮਝ ਲਈ ਤਾਂ ਮੈਂ ਸਮਝਾਂਗੀ ਮੇਰੀ ਵੀਡੀਓ ਬਣਾਉਣ ਦਾ ਮਕਸਦ ਪੂਰਾ ਹੋ ਗਿਆ। ਮੈਂ ਫਿਰ ਅਗਲੀ ਵੀਡੀਓ ਲੈ ਕੇ ਫਿਰ ਤੁਹਾਡੇ ਹਾਜ਼ਰ ਹੋਵਾਂਗੀ ਤੁਹਾਡੇ ਨਾਲ। ਉਦੋਂ ਤੱਕ ਇਜਾਜ਼ਤ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।